ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ 'ਤੇ ਕਲਿੱਕ ਕਰ ਲਓ ਤਾਂ ਜੋ ਸਾਡੀ ਹਰ ਇੱਕ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੱਚ ਦੀ ਰੋਟੀ ਖਾਈਏ ਬਾਬਾ ਨਾਨਕ ਕਹਿੰਦਾ, ਆਪਣੇ ਹੱਥੀਂ ਕਰਮ ਕਮਾਈਏ ਉਹ ਬਾਬਾ ਨਾਨਕ ਕਹਿੰਦਾ, ਹੱਕ ਸੱਚ ਦੀ ਰੋਟੀ ਖਾਈਏ ਬਾਬਾ ਨਾਨਕ ਕਹਿੰਦਾ, ਰਿਜ਼ਕ ਰਜੇ ਮਾਇਆ ਪੇ ਦੇਵੇ ਤੋਲਣ ਨਹੀਂ ਦਿੰਦਾ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ, ਦੋ ਪਰਿਵਾਰਾਂ ਦਾ ਮੇਲ ਹੋਇਆ ਹੈ। ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ। ਔਰ ਜਿੰਨੇ ਵੀ ਰਿਸ਼ਤੇਦਾਰ, ਮਿੱਤਰ, ਸਾਕ ਸੰਬੰਧੀ, ਦੂਰੋਂ ਨੇੜੋਂ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸਾਰਿਆਂ ਨੂੰ ਜੀ ਆਇਆਂ ਨਿੱਘਾ ਸਵਾਗਤ ਹੈ ਦੋਨਾਂ ਪਰਿਵਾਰਾਂ ਵੱਲੋਂ। ਔਰ ਸਾਡੇ ਇਸ ਪਰਿਵਾਰ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਵੈਲਕਮ। ਹਰੇਕ ਬੰਦੇ ਦੀ ਕਿਸੇ ਨਾ ਕਿਸੇ ਕੰਮ 'ਤੇ ਡਿਊਟੀ ਲੱਗੀ ਹੈ, ਔਰ ਸਾਡੀ ਡਿਊਟੀ ਪਰਿਵਾਰ ਨੇ ਰੌਣਕ ਮੇਲੇ 'ਤੇ ਲਾਈ ਹੈ।
ਇਹ ਜਿਹੜੀ ਡਿਊਟੀ ਹੈ ਸਾਡੀ ਇਕੱਲਿਆਂ ਦੀ ਨਹੀਂ, ਅੱਜ ਆਪਣੀ ਸਾਰਿਆਂ ਦੀ ਹੋਈ ਹੈ। ਅੱਜ ਖੁਸ਼ੀ ਦੇ ਮੌਕੇ 'ਤੇ ਇਕੱਠੇ ਹੋਏ ਹਾਂ, ਖੁਸ਼ੀ ਨੂੰ ਜੇ ਵੰਡਾ ਲਈਏ ਤਾਂ ਹੋਰ ਵੱਧ ਜਾਂਦੀ ਹੈ, ਦੁੱਗਣੀ ਤਿਗਣੀ ਚੌਗਣੀ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ, ਪੰਜਾਬੀ ਲੋਕ ਗਾਇਕੀ ਦੀ ਇੱਕ ਵੰਨਗੀ ਹੈ ਲੋਕ ਧਾਤ, ਆਪਾਂ ਉੱਥੋਂ ਸ਼ੁਰੂ ਕਰਦੇ ਹਾਂ। ਤੁਸੀਂ ਸਾਰੇ ਬੜੇ ਅਦਬ ਨਾਲ ਬੈਠੇ ਹੋ, ਬੜੇ ਸਤਿਕਾਰ ਨਾਲ ਤੁਹਾਨੂੰ ਬੈਠ ਕੇ ਸੁਣਨ ਵਾਲੀਆਂ ਗੱਲਾਂ ਸੁਣਾਉਂਦੇ ਹਾਂ। ਉਸ ਤੋਂ ਬਾਅਦ 'ਚ ਫਿਰ ਨਵੇਂ ਪੁਰਾਣੇ ਗਾਣੇ ਜਿਹੜੇ ਟੀ ਵੀ 'ਤੇ ਸੁਣਦੇ ਹਾਂ, ਮੋਬਾਈਲਾਂ 'ਚ ਸੁਣਦੇ ਹਾਂ, ਗੱਡੀਆਂ 'ਚ ਸੁਣਦੇ ਹਾਂ, ਉਹ ਸਾਰੇ ਸੁਣਾਵਾਂਗੇ। ਅੱਜ ਧੁੱਪ ਬਹੁਤ ਸਾਹਮਣੇ ਪੈ ਰਹੀ ਹੈ, ਦਿਖ ਨਹੀਂ ਰਿਹਾ ਇਧਰਲੇ ਪਾਸੇ, ਐਨਕ ਵੀ ਨਹੀਂ ਮੈਂ ਲੈ ਕੇ ਆਇਆ, ਇੱਦਾਂ ਹੀ ਅੱਖਾਂ ਉੱਖਾਂ ਵਿੱਚ ਕੇ ਗਾਉਣਾ ਪੈਣਾ। ਇਹ ਪੈਲਸ ਵਾਲੇ ਮੈਨੇਜਮੈਂਟ ਨੂੰ ਬੇਨਤੀ ਕਰਾਂਗੇ ਵੀ ਅਗਲੀ ਵਾਰ ਨੂੰ, ਕਿਉਂਕਿ ਪਹਿਲਾਂ ਵੀ ਇੱਥੇ ਗਾ ਕੇ ਗਏ ਹਾਂ ਕਈ ਵਾਰੀ, ਅਗਲੀ ਵਾਰ ਨੂੰ ਇੱਥੇ ਉਹ ਕੱਪੜਾ ਲੱਗ ਜੇ ਤਾਂ ਬਹੁਤ ਵਧੀਆ। ਤਾਂ ਪੇਸ਼ ਕਰਦੇ ਜੀ ਲੋਕ ਤਾਂ ਪੈਸੇ ਪਿੱਛੇ ਯਾਰੀ ਵਿੱਚ ਫਿੱਕ ਪੈ ਜਾਏ ਤੇ ਫਿੱਟੇ ਮੂੰਹ ਕਮਾਈ ਦਾ, ਆਪਣਾ ਨਾ ਕਦੇ ਕੋਈ ਹੱਕ ਛੱਡੀਏ ਤੇ ਕਿਸੇ ਦਾ ਨਹੀਂ ਖਾਈ ਦਾ, ਆਪਣਾ ਨਾ ਕਦੇ ਕੋਈ ਹੱਕ ਛੱਡੀਏ ਤੇ ਕਿਸੇ ਦਾ ਨਹੀਂ, ਆਪਣਾ ਨਾ ਕਦੇ ਕੋਈ ਹੱਕ ਛੱਡੀਏ ਤੇ ਕਿਸੇ ਦਾ ਨਹੀਂ। ਸ਼ਰਮ ਨਹੀਂ ਰਹਿੰਦੀ ਕਦੇ ਪਿਓ ਨਾਲ ਬਹਿ ਕੇ ਨਹੀਂ ਉਹ ਪਿੱਗ ਲਾਈਦਾ, ਜੇ ਮਿਹਨਤ ਨਾ ਕੀਤੀ ਫਿਰ ਕੀ ਫਾਇਦਾ ਸਾਡੇ ਤੇ ਜਵਾਨੀ ਆਈ ਦਾ, ਮਿਹਨਤ ਨਾ ਕੀਤੀ ਫਿਰ ਕੀ ਫਾਇਦਾ ਸਾਡੇ ਤੇ ਜਵਾਨੀ ਆਈ ਦਾ, ਮਿਹਨਤ ਨਾ ਕੀਤੀ ਫਿਰ ਕੀ ਫਾਇਦਾ ਸਾਡੇ ਤੇ ਜਵਾਨੀ ਆਈ ਦਾ। ਪੰਗਾ ਪੈ ਜਾਵੇ
ਫਾਇਦਾ ਚੱਕ ਕੇ ਕਿਸੇ ਮਜ਼ਬੂਰ ਬੰਦੇ ਦਾ ਨਹੀਂ ਐਵੇਂ ਰੌਲਾ ਪਾਈਦਾ ਫਾਇਦਾ ਚੱਕ ਕੇ ਕਿਸੇ ਮਜ਼ਬੂਰ ਬੰਦੇ ਦਾ ਨਹੀਂ ਐਵੇਂ ਫਾਇਦਾ ਚੱਕ ਕੇ ਕਿਸੇ ਮਜ਼ਬੂਰ ਬੰਦੇ ਦਾ ਨਹੀਂ ਐਵੇਂ ਰੌਲਾ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਨੈਕਸਟ ਵੀਡੀਓ ਜੀ ਤੁਹਾਡੇ ਲਈ ਇੱਕ ਹੋਰ ਨਵਾਂ ਲਾਈਵ ਸ਼ੋਅ ਲੈ ਕੇ।